ਲਓ ਜੀ, ਦੱਸਣ ਜਾ ਰਿਹਾ 5 ਤਰੀਕੇ ਜਿਹਦੇ ਨਾਲ ਤੁਸੀਂ ਹਮੇਸ਼ਾ ਗਰੀਬ ਰਹਿ ਸਕਦੇ ਹੋ, ਕਿਉਂਕਿ ਅਮੀਰੀ ਵਾਲੇ ਵੀਡੀਓ ਤਾਂ ਆਪਾਂ ਬਹੁਤ ਬਣਾਈ ਹੈ ਜੀ। 5ਵਾਂ ਸਭ ਤੋਂ ਵਧੀਆ, ਉਹ ਮਿਸ ਨਾ ਕਰਨਾ। ਸ਼ੁਰੂ ਕਰਦੇ ਪਹਿਲੇ ਤਰੀਕੇ ਤੋਂ, ਤੁਸੀਂ ਗਰੀਬ ਕਿੱਦਾਂ ਰਹਿ ਸਕਦੇ ਹੋ ਜੀ। ਜਿੰਨੀਆਂ ਲਾਈਨ ਆਫ ਕ੍ਰੈਡਿਟਸ ਹੈ, ਜਿੰਨੇ ਕ੍ਰੈਡਿਟ ਕਾਰਡ ਹੈ, ਸਾਰਿਆਂ ਦੇ ਫੱਟੇ ਚੱਕ ਦਿਓ, ਕੁਛ ਨਾ ਛੱਡੋ, ਕਿਉਂਕਿ ਸਾਰੇ ਕਹਿੰਦੇ ਆ ਨਾ ਜੀ, ਜ਼ਿੰਦਗੀ ਮਿਲੇਗੀ ਨਾ ਦੁਬਾਰਾ। ਨੰਬਰ 2 'ਤੇ, ਨਵੀਂ ਕੋਈ ਸਕਿੱਲ, ਨਵੀਂ ਕੋਈ ਚੀਜ਼ ਤਾਂ ਸਿੱਖਣ ਦੀ ਲੋੜ ਹੀ ਨਹੀਂ ਹੈ। ਨੰਬਰ 3 'ਤੇ, ਆਪਣੀ ਕੰਫਰਟ ਜ਼ੋਨ, ਆਹਾ ਜਿਹੜੀ ਰਜਾਈ ਹੈ ਨਾ ਜੀ, ਉਹਦੇ 'ਚ ਬੈਠਿਆ ਕਰੋ। ਆਪਣੀ ਕੰਫਰਟ ਜ਼ੋਨ ਤੋਂ ਬਾਹਰ ਤਾਂ ਨਿਕਲਣ ਦੀ ਲੋੜ ਹੀ ਨਹੀਂ ਹੈ। 4 ਸੇਵਿੰਗਸ, ਸੇਵਿੰਗਸ ਤਾਂ ਕਰਨੀ ਨਹੀਂ ਨਾ ਕਦੇ ਜ਼ਿੰਦਗੀ 'ਚ। ਅਤੇ ਇਨਵੈਸਟਮੈਂਟ, ਓਹੋ ਇਨਵੈਸਟਮੈਂਟ ਤਾਂ ਸਪੈਸ਼ਲੀ ਰੀਅਲ ਇਸਟੇਟ ਹੋ ਗਈ, ਸਟੋਕਸ ਹੋ ਗਏ, ਇਨਵੈਸਟਮੈਂਟ ਤਾਂ ਬਿਲਕੁਲ ਨਾ ਕਰਿਓ, ਕਿਉਂ, ਕੋਈ ਫਾਇਦਾ ਹੀ ਨਹੀਂ ਇਨਵੈਸਟਮੈਂਟ ਕਰਕੇ। ਨੰਬਰ 5 ਜਿਹੜੀ ਕਿ ਮੇਨ ਹੈ, ਅਤੇ ਇਹ ਤੁਸੀਂ ਧਿਆਨ ਨਾਲ ਸੁਣਨਾ ਜੀ, ਤੁਹਾਡੇ ਘਰ ਨੈੱਟਫਲਿਕਸ ਲੱਗਿਆ ਹੋਇਆ, ਐਮਾਜ਼ੋਨ ਪ੍ਰਾਈਮ ਲੱਗਿਆ ਹੋਇਆ, ਤੁਹਾਡੇ ਘਰ ਕੇਬਲ ਟੀਵੀ ਦਾ ਬਾਕਸ ਲੱਗਿਆ ਹੋਇਆ, ਜਿੰਨੀਆਂ ਸੀਰੀਜ਼ ਹੈ ਨਾ, ਜਿੰਨੇ ਸ਼ੋਜ਼ ਹੈ, ਸਾਰੇ ਖਤਮ ਕਰ ਦਿਓ, ਕੋਈ ਛੱਡਿਓ ਹੀ ਨਾ, ਕਿਉਂਕਿ ਪਾਰਟੀ ਤੋਂ ਪੁੱਛੋ ਉਹ ਸ਼ੋਅ ਦੇਖਿਆ, ਓਹੋ ਨਹੀਂ ਦੇਖਿਆ, ਜਿੰਨੇ ਸ਼ੋਅ ਹੈ ਸਾਰੇ ਖਤਮ ਕਰ ਦਿਓ। ਦੇਖੋ ਇਹ 5 ਦੇ 5 ਤਰੀਕੇ ਤੁਸੀਂ ਇਸਤੇਮਾਲ ਕਰਕੇ ਦੇਖੋ, ਜੇ ਜ਼ਿੰਦਗੀ 'ਚ ਅਮੀਰ ਬਣ ਗਏ ਨਾ ਤਾਂ ਮੈਨੂੰ ਕਹਿ ਦਿਓ। ਬਾਕੀ ਇਹਨਾਂ 5 ਤਰੀਕਿਆਂ 'ਚੋਂ ਕਿਹੜੇ ਤਰੀਕੇ ਤੁਸੀਂ ਫੋਲੋ ਕਰ ਰਹੇ ਹੋ, ਉਹ ਵੀ ਕਮੈਂਟ ਦੇ ਵਿੱਚ ਜ਼ਰੂਰ ਲਿਖ ਦਿਓ।